ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵੱਲ ਪੰਜਾਬੀ ਨਿਊਜ਼ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਫਰਾਂਸ 'ਚ ਤੂਫਾਨ ਨੇ ਕਰੀਬ 5000 ਲੋਕਾਂ ਨੂੰ ਕੀਤਾ ਪ੍ਰਭਾਵਿਤ। ਬਿਜਲੀ ਸੇਵਾ ਹੋਈ ਠੱਪ। 65 ਵਿਭਾਗਾਂ ਨੂੰ ਔਰੇਂਜ ਚੇਤਾਵਨੀ ਜਾਰੀ। ਬੰਗਲਾਦੇਸ਼ ਦੇ ਕੰਟੇਨਰ ਡਿਪੂ 'ਚ ਲੱਗੀ ਭਿਆਨਕ ਅੱਗ ਕਾਰਨ ਹੋਇਆ ਧਮਾਕਾ। 16 ਲੋਕਾਂ ਦੀ ਹੋਈ ਮੌਤ, 450 ਤੋਂ ਵੱਧ ਹੋਏ ਜ਼ਖਮੀ। ਜਾਪਾਨ ਦੇ 83 ਸਾਲਾ ਵਿਅਕਤੀ ਨੇ ਇਕੱਲੇ ਪ੍ਰਸ਼ਾਂਤ ਮਹਾਸਾਗਰ ਦੀ ਕੀਤੀ ਯਾਤਰਾ। ਸੈਨ ਫਰਾਂਸਿਸਕੋ ਤੋਂ 69 ਦਿਨਾਂ ਬਾਅਦ ਪਹੁੰਚਿਆ ਜਾਪਾਨ। ਤੇ ਹੁਣ ਖਬਰਾਂ ਵਿਸਥਾਰ ਨਾਲ। ਫਰਾਂਸ 'ਚ ਭਾਰੀ ਮੀਂਹ ਤੇ ਤੂਫਾਨ ਤੋਂ ਬਾਅਦ ਬਿਜਲੀ ਗੁੱਲ ਹੋਣ ਕਾਰਨ ਲਗਭਗ 5000 ਲੋਕ ਪ੍ਰਭਾਵਿਤ ਹੋਏ ਨੇ। ਫਰਾਂਸ ਦੇ ਪਾਵਰ ਗ੍ਰਿਡ ਦੇ ਸੰਚਾਲਕ ਐਨੇਡੇਜ਼ ਨੇ ਕਿਹਾ ਹੈ ਕਿ ਸ਼ਨੀਵਾਰ ਅੱਧੀ ਰਾਤ ਤੋਂ ਬਾਅਦ ਭਾਰੀ ਮੀਂਹ ਤੇ ਤੇਜ਼ ਹਵਾਵਾਂ ਤੋਂ ਬਾਅਦ 65 ਵਿਭਾਗਾਂ ਨੂੰ ਔਰੇਂਜ ਚੇਤਾਵਨੀ ਜਾਰੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਇਸ ਦੇ ਕਈ ਘਰਾਂ ਦੀ ਬਿਜਲੀ ਚਲੀ ਗਈ ਅਤੇ 5000 ਲੋਕ ਬਿਜਲੀ ਤੋਂ ਵਾਂਝੇ ਰਹਿ ਗਏ। ਦੱਸਿਆ ਗਿਆ ਹੈ ਕਿ ਰਾਤ ਨੂੰ ਆਈਫਲ ਟਾਵਰ ਤੇ ਵੀ ਬਿਜਲੀ ਡਿੱਗੀ ਸੀ। ਫਰਾਂਸੀਸੀ ਫੋਟੋਗ੍ਰਾਫਰ ਬਰਟਰੇਡ ਕੁਲਿਕ ਨੇ ਇਸ ਨੂੰ ਕੈਮਰੇ 'ਚ ਕੈਦ ਕਰ ਲਿਆ ਅਤੇ ਉਹਨਾਂ ਤਸਵੀਰਾਂ ਨੂੰ ਸੋਸ਼ਲ ਮੀਡੀਆ ਤੇ ਪਾ ਦਿੱਤਾ। ਆਈਫਲ ਟਾਵਰ ਦੀ ਅਧਿਕਾਰਿਤ ਵੈਬਸਾਈਟ ਦੇ ਅਨੁਸਾਰ ਸਾਲ 1899 'ਚ ਇਸ ਦੇ ਨਿਰਮਾਣ ਤੋਂ ਬਾਅਦ ਇਸ ਸਮਾਰਕ ਤੇ ਹਰ ਸਾਲ ਔਸਤਨ 5 ਵਾਰ ਬਿਜਲੀ ਡਿੱਗਦੀ ਹੈ, ਪਰ ਇਸ ਨਾਲ ਨਾ ਤਾਂ ਜਨਤਾ ਤੇ ਨਾ ਹੀ ਟਾਵਰ ਪ੍ਰਭਾਵਿਤ ਹੁੰਦਾ ਹੈ। ਦੱਖਣੀ ਪੂਰਬੀ ਬੰਗਲਾਦੇਸ਼ 'ਚ ਸ਼ਨੀਵਾਰ ਰਾਤ ਨੂੰ ਇੱਕ ਨਿੱਜੀ ਕੰਟੇਨਰ ਡਿਪੂ 'ਚ ਭਿਆਨਕ ਅੱਗ ਲੱਗਣ ਕਾਰਨ ਘੱਟੋ-ਘੱਟ 16 ਲੋਕਾਂ ਦੀ ਮੌਤ ਹੋ ਗਈ ਤੇ 450 ਤੋਂ ਵੱਧ ਲੋਕ ਜ਼ਖਮੀ ਹੋ ਗਏ। ਮੀਡੀਆ ਤੋਂ ਮਿਲੀ ਜਾਣਕਾਰੀ ਅਨੁਸਾਰ ਚਟਗਾਮ ਦੇ ਸੀਤਾਕੁੰਡ ਉਪ ਜ਼ਿਲ੍ਹਾ ਦੇ ਕਦਮਾ ਰਸੂਲ ਇਲਾਕੇ 'ਚ ਸਥਿਤ BM ਕੰਟੇਨਰ ਡਿਪੂ 'ਚ ਰਾਤ ਨੂੰ ਅੱਗ ਲੱਗ ਗਈ। ਰਿਪੋਰਟ 'ਚ ਇਹ ਵੀ ਕਿਹਾ ਗਿਆ ਹੈ ਕਿ ਡਿਪੂ 'ਚ ਅੱਗ ਲੱਗਣ ਕਾਰਨ ਉਸ ਤੋਂ ਬਾਅਦ ਹੋਏ ਧਮਾਕਿਆਂ 'ਚ ਘੱਟੋ-ਘੱਟ 16 ਲੋਕਾਂ ਦੀ ਮੌਤ ਹੋ ਗਈ ਤੇ ਪੁਲਿਸ ਤੇ ਫਾਇਰ ਫਾਈਟਰਾਂ ਸਮੇਤ ਸੈਂਕੜੋ ਲੋਕ ਝੁਲਸ ਗਏ। ਇਸ ਘਟਨਾ ਵਿੱਚ 450 ਤੋਂ ਵੱਧ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਵਿੱਚ ਘੱਟੋ-ਘੱਟ 350 ਨੂੰ CMCH ਵਿੱਚ ਭਰਤੀ ਕਰਵਾਇਆ ਗਿਆ ਹੈ। ਫਾਇਰ ਬ੍ਰਿਗੇਡ ਦੇ ਸੂਤਰਾਂ ਮੁਤਾਬਿਕ ਇਸ ਦੌਰਾਨ 3 ਫਾਇਰ ਬ੍ਰਿਗੇਡ ਮੁਲਾਜ਼ਮਾਂ ਦੀ ਵੀ ਮੌਤ ਹੋ ਗਈ। ਅਜੇ ਤੱਕ ਮ੍ਰਿਤਕਾਂ ਦੀ ਪਛਾਣ ਨਹੀਂ ਹੋ ਸਕੀ ਹੈ। ਜਾਪਾਨ ਦਾ 83 ਸਾਲਾ ਵਿਅਕਤੀ ਪ੍ਰਸ਼ਾਂਤ ਮਹਾਸਾਗਰ 'ਚ ਇਕੱਲੇ ਤੇ ਬਿਨਾਂ ਰੁਕੇ ਯਾਤਰਾ ਪੂਰੀ ਕਰਨ ਤੋਂ ਬਾਅਦ ਬੀਤੇ ਦਿਨੀ ਘਰ ਪਰਤ ਆਇਆ ਅਤੇ ਇਹ ਮੁਕਾਮ ਹਾਸਿਲ ਕਰਨ ਵਾਲਾ ਸਭ ਤੋਂ ਬਜ਼ੁਰਗ ਵਿਅਕਤੀ ਬਣ ਗਿਆ ਹੈ। ਕਨੇਚੀ ਹੋਰੀ ਨਾਮ ਦਾ ਇਹ ਵਿਅਕਤੀ 69 ਦਿਨ ਪਹਿਲਾਂ ਮਾਰਚ ਵਿੱਚ ਸੈਨ ਫਰਾਂਸਿਸਕੋ ਵਿੱਚ ਕਿਸ਼ਤੀ ਰਾਹੀਂ ਬੰਦਰਗਾਹ ਤੋਂ ਪ੍ਰਸ਼ਾਂਤ ਮਹਾਸਾਗਰ ਦੀ ਯਾਤਰਾ ਲਈ ਰਵਾਨਾ ਹੋਇਆ ਸੀ ਤੇ ਸ਼ਨੀਵਾਰ ਨੂੰ ਪੱਛਮੀ ਜਾਪਾਨ ਦੇ ਹੀ ਜਲ ਡਮਰੂ ਮੱਧ ਪਹੁੰਚ ਗਿਆ। ਇਹ ਹੋਰੀ ਦੀ ਵੱਡੀ ਪ੍ਰਾਪਤੀ ਹੈ। ਇਸ ਤੋਂ ਪਹਿਲਾਂ ਉਹ ਸਾਲ 1962 ਵਿੱਚ ਜਾਪਾਨ ਤੋਂ ਸੈਨ ਫਰਾਂਸਿਸਕੋ ਵਿਚਾਲੇ ਪ੍ਰਸ਼ਾਂਤ ਖੇਤਰ 'ਚ ਇਕੱਲੇ ਤੇ ਬਿਨਾਂ ਰੁਕੇ ਯਾਤਰਾ ਪੂਰੀ ਕਰਨ ਵਾਲਾ ਦੁਨੀਆ ਦਾ ਪਹਿਲਾ ਵਿਅਕਤੀ ਬਣ ਗਿਆ ਸੀ। 60 ਸਾਲਾਂ ਬਾਅਦ ਹੁਣ ਉਹ ਸੈਨ ਫਰਾਂਸਿਸਕੋ ਤੋਂ ਵਾਪਸ ਜਾਪਾਨ ਦੀ ਯਾਤਰਾ ਤੇ ਨਿਕਲੇ ਸਨ। ਹਰ ਵਿਦਿਆਰਥੀ ਦੇ ਸਰਬਪੱਖੀ ਵਿਕਾਸ ਲਈ ਮਾਨਸਿਕ ਸਿਹਤ ਦੇ ਨਾਲ-ਨਾਲ ਸਰੀਰਕ ਸਿਹਤ ਵੀ ਬਹੁਤ ਜ਼ਰੂਰੀ ਹੈ। ਇਸ ਉਦੇਸ਼ ਨੂੰ ਮੁੱਖ ਰੱਖਦੇ ਹੋਏ ਖਾਲਸਾ ਸਕੂਲ ਵਿੱਚ ਸਾਰਾ ਸਾਲ ਵੱਖ-ਵੱਖ ਖੇਡਾਂ ਕਰਵਾਈਆਂ ਜਾਂਦੀਆਂ ਨੇ, ਜਿਸ ਦੇ ਤਹਿਤ ਸਕੂਲ ਵਿੱਚ ਸਾਲਾਨਾ 올림픽 ਡੇ ਆਯੋਜਿਤ ਕੀਤਾ ਗਿਆ। ਸਾਰੇ ਸਕੂਲ ਨੂੰ 4 ਹਾਊਸਿਸ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ 'ਚ ਵੰਡਿਆ ਹੋਇਆ ਹੈ। ਵਿਦਿਆਰਥੀਆਂ ਨੂੰ ਸਾਰਾ ਸਾਲ ਬਾਸਕਟਬਾਲ, ਸੌਕਰ, ਕ੍ਰੋਸ ਕੰਟਰੀਆਂ ਆਦਿ ਖੇਡਾਂ ਕਰਵਾਈਆਂ ਜਾਂਦੀਆਂ ਨੇ। ਪ੍ਰੋਗਰਾਮ ਦੀ ਓਪਨਿੰਗ ਸਕੂਲ ਦੇ ਬੈਂਡ ਤੇ ਮਾਰਚ ਪਾਸਟ ਨਾਲ ਕੀਤੀ ਗਈ। ਉਪਰੰਤ ਹੋਰ ਰੰਗਾਰੰਗ ਪ੍ਰੋਗਰਾਮ ਤੇ ਸਾਰਾ ਦਿਨ ਖੇਡਾਂ ਦਾ ਸਿਲਸਿਲਾ ਚੱਲਦਾ ਰਿਹਾ। ਸਕੂਲ ਸਟਾਫ ਵੱਲੋਂ ਬਹੁਤ ਹੀ ਮਿਹਨਤ ਨਾਲ ਆਪਣੀ ਡਿਊਟੀ ਨਿਭਾਈ ਗਈ। ਇਸ ਮੌਕੇ ਬੱਚਿਆਂ ਦੇ ਮਾਪਿਆਂ ਨੇ ਵੀ ਹਾਜ਼ਰੀ ਭਰੀ। ਪੇਸ਼ ਹੈ ਬ੍ਰੈਂਪਟਨ ਤੋਂ ਚਮਕੌਰ ਮਾਛੀਕੇ ਦੀ ਖਾਸ ਰਿਪੋਰਟ। ਅੱਜ ਇੱਥੇ ਆਏ ਹਾਂ। ਇਹ ਅੱਜ ਸਾਡਾ ਖਾਲਸਾ ਡੇ ਇਵੈਂਟ ਆ, ਜਿਹਦੇ ਵਿੱਚ ਸਾਡੇ ਡਿਫਰੈਂਟ ਖੇਡਣ ਵਾਸਤੇ ਨਿਆਣਿਆਂ ਲਈ ਕੀਤਾ ਹੋਇਆ ਹੈ। ਫੋਰ ਐਗਜ਼ਾਮਪਲ ਜਿੱਦਾਂ ਸਾਡੇ ਕੋਲ ਟਰੈਕ ਐਂਡ ਫੀਲਡ ਆ, ਜੈਵਲਿਨ ਆ ਅਤੇ ਇੱਥੇ ਦੂਸਰੇ ਵੀ ਇਵੈਂਟਸ ਆ। ਫੋਰ ਐਗਜ਼ਾਮਪਲ ਇੱਥੇ ਨਿਆਣਿਆਂ ਨੂੰ ਗੱਤਕਾ ਵੀ ਅਸੀਂ ਸਿਖਾਇਆ ਆ ਅਤੇ ਦੂਸਰੇ ਵੀ ਚੀਜ਼ਾਂ, ਫੋਰ ਐਗਜ਼ਾਮਪਲ ਮਾਰਚਿੰਗ ਵੀ। And so GD Khalsa Community School focuses a lot for the development of students. For the weekend times, we have a development program for soccer, which is run by Mr. Sharma. And we also have a basketball program that is also run by Mr. Randava. We focus majority on the development of students rather than directly putting them into the sports field. From grade 5 to under, we teach them about the fundamental motor skills, which essentially are the skills that are the basic movement skills. Then from grade 6 to 10, we use the IB development program,
which focuses a lot on balancing education while at the same time balancing a person's after school life. Throughout the year, we even had other events. ਜਿਵੇਂ ਕਿ ਸਾਡੇ ਕੋਲ ਇੰਟਰ ਸਕੂਲ ਕੰਪੀਟੀਸ਼ਨ ਵੀ ਸੀ। ਸਾਡੇ ਕੋਲ 4 ਡਿਫਰੈਂਟ ਕਲੱਬਸ ਆ। ਇੱਕ ਹੈ ਬਾਬਾ ਜ਼ੋਰਵਰ ਸਿੰਘ ਜੀ, ਬਾਬਾ ਜੁਝਾਰ ਸਿੰਘ, ਬਾਬਾ ਫਤਿਹ ਸਿੰਘ ਅਤੇ ਬਾਬਾ ਅਜੀਤ ਸਿੰਘ। ਜਿੰਨੇ ਵੀ ਅਸੀਂ ਇਵੈਂਟਸ ਕਰਦੇ ਉਹ ਸਾਰੇ ਥਰੂਆਊਟ ਦ ਈਅਰ ਹੁੰਦਾ ਆ। ਫੋਰ ਐਗਜ਼ਾਮਪਲ ਇਨ ਬਿਗਿਨਿੰਗ ਦ ਈਅਰ ਦੇ ਵਿੱਚ ਅਸੀਂ ਪਹਿਲਾਂ ਟਰੈਕ ਐਂਡ ਫੀਲਡ ਦਾ ਕੀਤਾ ਸੀਗਾ, ਜਿਹੜਾ ਇੱਕ ਮੈਰਾਥਨ ਵਾਂਗੂ ਸੀ। ਇਟ ਵਾਸ 2 laps ਅਰਾਊਂਡ ਪ੍ਰੋਫੈਸਰ ਲੇਕ ਦੇ ਲਾਗੇ। ਅਤੇ ਫਿਰ ਅਸੀਂ ਦੂਸਰਾ ਫਿਰ ਕੀਤਾ ਸੀਗਾ ਅਸੀਂ ਬਾਸਕਟਬਾਲ ਦਾ, ਜਿਹੜੇ ਜਿੰਨੇ ਵੀ ਨਿਆਣੇ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਲੱਗਿਆ। ਅਤੇ ਫਿਰ ਅਸੀਂ ਸੌਕਰ ਦਾ ਵੀ ਕੀਤਾ। ਹੁਣ ਐਤਕੀ ਅਸੀਂ ਖਾਲਸਾ ਡੇ ਦੀ ਜਿੱਦਾਂ ਤੁਸੀਂ ਕਹਿ ਸਕਦੇ ਮੇਲਾ ਵਾਂਗੂ ਜਾਂ ਜੈਸੇ ਓਲੰਪਿਕਸ ਵਾਂਗੂ ਅਸੀਂ ਹੁਣ ਐਤਕੀ ਅਸੀਂ ਰੱਖਿਆ ਆ, ਜਿਹਦੇ ਵਿੱਚ ਮੈਂ ਆਲਰੇਡੀ ਮੈਂ ਐਕਸਪਲੇਨ ਕੀਤਾ ਡਿਫਰੈਂਟ ਇਵੈਂਟਸ ਆ ਡਿਫਰੈਂਟ ਕੈਟਾਗਰੀਜ਼ ਦੇ ਵਿੱਚ। ਸਾਡਾ ਪਹਿਲਾ ਡਿਵੀਜ਼ਨ ਹੁੰਦਾ ਆ ਜਿਹੜੇ ਨਿੱਕੇ ਨਿਆਣੇ ਦਾ, ਦੂਸਰਾ ਡਿਵੀਜ਼ਨ ਗ੍ਰੇਡ 6 to 8 ਦਾ ਆ, ਅਤੇ ਫਿਰ ਜਿਹੜਾ ਤੀਸਰਾ ਆ ਉਹ 9 ਤੋਂ 12 ਆ। ਕਿ ਕੋਵਿਡ ਦੇ ਕਰਕੇ ਜਿੱਦਾਂ ਹੁਣੇ ਖੁੱਲ੍ਹਾ ਹੋਇਆ ਆ, ਫਿਰ ਹਜੇ ਥੋੜ੍ਹਾ ਜਿਹਾ ਬਾਹਲਾ ਵਧੀਆ ਨਹੀਂ ਹੋਣਾ, ਪਰ ਅਗਲੇ ਸਾਲ ਤਾਂ ਅਸੀਂ ਟਰਾਈ ਕਰਾਂਗੇ ਜਿੱਦਾਂ ਹੋਰ ਵੀ ਇਵੈਂਟਸ ਬਣਾਉਣ ਵਾਸਤੇ। ਜਿੱਦਾਂ ਇਨ ਦ ਈਅਰ ਜਿੱਦਾਂ ਜੇ ਬਾਸਕਟਬਾਲ ਦੇ ਜੇ ਨਿਆਣੇ ਨੂੰ ਚੰਗਾ ਲੱਗਿਆ ਇੰਸਟੈਡ ਆਫ 2 weeks ਦਾ ਕਰਨ ਦੇ ਵਿੱਚ ਪੂਰਾ 1 month ਜਾਂ 2 month ਅਸੀਂ ਵੀ ਲਾ ਸਕਦੇ ਆ। ਅਤੇ ਜੇ ਹੋਰ ਵੀ ਕੋਈ ਸੁਜੈਸ਼ਨ ਜਿੱਦਾਂ ਵਾਲੀਬਾਲ ਦਾ ਹੋ ਗਿਆ ਜਾਂ ਹੋਰ ਕੋਈ ਵੀ ਇਵੈਂਟਸ ਆ ਅਸੀਂ ਉਹ ਵੀ ਅਸੀਂ ਕਰ ਸਕਦੇ ਆ। You're with us at the Khalsa Olympics, which is held by our school annually. It's a culmination of the year's activities. Our school has been divided into 4 houses named after the Sahibzade. And through the year, the children participate in many physical activities. We have a baseball team, we have a basketball team, we have relay races, we have a soccer team. So we have a very robust physical fitness program for our school because we believe for a whole child development. So academics is great. We are known for our academics, but our physical fitness program is coming to the limelight more and more as we compete with other schools in around. And today's activities are a culmination of a year-round program. You've seen we have children doing Gatka, we have the march past, our band is glorious. They participate in so many Nagar Kirtans. The children are super excited, even though it's hot. I think it's a wonderful day to have activities like that. So we're waiting to see which house is going to win, and the children are cheering for their houses. The grade 3s, the grade 2s, the grade 1s have participated in these fitness drills. There's excitement in the air. So it's a wonderful time to be at Khalsa School today. ਬਹੁਤ ਅੱਛਾ ਮਹਿਸੂਸ ਹੋ ਰਿਹਾ ਹੈਗਾ ਕਿਉਂਕਿ ਬੱਚੇ ਸਾਰੇ ਇਵਨ ਦੋ ਇੰਨੀ ਗਰਮੀ ਆ ਲੇਕਿਨ ਬੱਚਿਆਂ ਦਾ ਜਿਹੜਾ ਉਤਸ਼ਾਹ ਹੈਗਾ ਬਹੁਤ ਵਧੀਆ ਹੈਗਾ ਤੇ ਬੱਚੇ ਗਰਮੀ ਦੇ ਬਾਵਜੂਦ ਵੀ ਇੰਜੋਏ ਕਰ ਰਹੇ ਨੇ ਤੇ ਇਟਸ ਅ ਗੁੱਡ ਥਿੰਗ। ਇੱਕ ਫਿਜ਼ੀਕਲ ਡਿਵੈਲਪਮੈਂਟ ਵੀ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਜਿਹੜੀ ਕਿ ਅਸੀਂ ਅੱਜ ਬੱਚਿਆਂ ਦੇ ਵਿੱਚ ਇਹ ਦੇਖ ਰਹੇ ਹਾਂ ਕਿ ਉਹ ਅਸੀਂ ਇਹਨਾਂ ਦੀ ਐਜੂਕੇਸ਼ਨ ਤੋਂ ਬਹੁਤ ਖੁਸ਼ ਹਾਂ। ਅਸੀਂ ਹੈਮਿਲਟਨ ਤੋਂ ਮੂਵ ਵੀ ਇਸ ਕਰਕੇ ਹੋਏ ਹਾਂ ਕਿ ਖਾਲਸਾ ਸਕੂਲ ਕਰਕੇ ਬਿਕੋਜ਼ ਇੱਥੇ ਬੱਚਿਆਂ ਦੀ ਨਾਟ ਓਨਲੀ ਸਟੱਡੀ ਵਾਈਜ਼ ਅਸੀਂ ਫਰੇਜ਼ਰ ਰਿਪੋਰਟ ਤਾਂ ਚੈੱਕ ਕਰਦੇ ਹੀ ਕਰਦੇ ਹਾਂ। ਇਟ ਇਜ਼ ਆਲਵੇਜ਼ ਗੋਇੰਗ ਅਬਵ 9.5 ਐਂਡ ਦ ਅਦਰ ਥਿੰਗ ਇਜ਼ ਕਿ ਬੱਚੇ ਆਪਣੇ ਕਲਚਰ ਨਾਲ ਜੁੜੇ ਹੋਏ ਹੈ, ਆਪਣੇ ਆਪ ਪਾਠ ਕਰ ਰਹੇ ਨੇ, ਸ਼ਬਦ ਆਪਣੇ ਸਪਿਰਿਚੁਅਲ ਲਾਈਕ ਰੂਟ ਆਪਣੇ ਰੂਟਸ ਦੇ ਨਾਲ ਜੁੜੇ ਹੋਏ ਹਨ। ਇਹੀ ਕਾਰਨ ਹੈ ਕਿ ਅਸੀਂ ਬੱਚਿਆਂ ਨੂੰ ਇਸ ਸਕੂਲ ਦੇ ਵਿੱਚ ਪਾਇਆ ਹੋਇਆ ਹੈ ਤੇ ਇੱਥੇ ਜਿਹੜੇ ਟੀਚਰਸ ਨੇ, ਪ੍ਰਿੰਸੀਪਲ ਨੇ ਐਂਡ ਈਵਨ ਦੋ ਕਿ ਬੱਚਿਆਂ ਦੀ ਕਲਾਸਿਸ ਦੇ ਵਿੱਚ ਸਾਈਜ਼ ਇਹ ਮੇਰਾ ਇੱਕ ਕੰਸਰਨ ਸੀਗਾ ਕਿ ਸਾਈਜ਼ ਬਹੁਤ ਜ਼ਿਆਦਾ ਹੁੰਦਾ ਹੈਗਾ ਕਿ 35 ਤੋਂ ਉੱਪਰ ਬੱਚੇ ਹੁੰਦੇ ਨੇ ਬਟ ਆਈ ਐਮ ਸਰਪ੍ਰਾਈਜ਼ਡ ਕਿ ਕੀ ਹੈ ਕਿ ਟੀਚਰਸ ਨੂੰ ਇੱਕ ਬੱਚੇ ਦੇ ਬਾਰੇ ਉਹਨਾਂ ਦੀ ਡਿਵੈਲਪਮੈਂਟ ਬਾਰੇ ਉਹਨਾਂ ਦੇ ਸਟੱਡੀਜ਼ ਦਾ ਉਹਨਾਂ ਦੀ ਕਰੈਕਟਰਿਸਟਿਕਸ ਫਿਜ਼ੀਕਲ ਕਰੈਕਟਰਿਸਟਿਕਸ ਈਵਨ ਕੁਝ ਚੀਜ਼ ਟਾਈਮ 'ਤੇ ਸਾਨੂੰ ਆਪ ਪੇਰੈਂਟਸ ਨੂੰ ਇੰਨਾ ਸਰਪ੍ਰਾਈਜ਼ ਹੁੰਦਾ ਕਿ ਉਹਨਾਂ ਨੂੰ ਇੱਕ ਚੀਜ਼ ਦਾ ਪਤਾ ਹੁੰਦਾ ਹੈ। ਸ਼ੁਰੂ ਤੋਂ ਹੀ ਅਸੀਂ ਸਟਾਰਟਿੰਗ ਤੋਂ ਬੱਚਿਆਂ ਨੂੰ ਖਾਲਸਾ ਸਕੂਲ 'ਚ ਪਾਏ ਸੀ ਕਿਉਂਕਿ ਉਹਨਾਂ ਦੇ ਕਜ਼ਨਸ ਖਾਲਸਾ ਸਕੂਲ ਜਾਂਦੇ ਸੀ। ਅਸੀਂ ਮਤਲਬ ਦੂਜੇ ਕਜ਼ਨਸ ਨੂੰ ਦੇਖਿਆ ਉਹ ਐਕੈਡੈਮਿਕਲੀ ਕੋ ਕਰਿਕੂਲਰ ਜਾਂ ਸਿੱਖੀਜ਼ਮ ਦੇ ਟੂਵਰਡਸ ਉਹਨਾਂ ਦੇ ਹੈਰੀਟੇਜ ਦੇ ਮਤਲਬ ਬਹੁਤ ਜਾਣੂ ਕਰਾਇਆ ਜਾਂਦਾ ਉਹਨਾਂ ਨੂੰ। ਸੋ ਸਾਡਾ ਇਹੀ ਰੀਜ਼ਨ ਸੀ ਖਾਲਸਾ ਸਕੂਲ 'ਚ ਪੜ੍ਹਾਉਣ ਦਾ ਤੇ ਆਈ ਥਿੰਕ ਦੇ ਆਰ ਮੀਟਿੰਗ ਦ ਪਰਪਸ। ਸਾਡਾ ਇੱਕ ਨਿਊ ਬੋਰਨ ਬੇਬੀ ਹੈ ਐਂਡ ਵੀ ਆਰ ਲੁਕਿੰਗ ਫਾਰਵਰਡ ਟੂ ਪੁੱਟ ਨਿਊ ਬੋਰਨ ਬੇਬੀ ਵਨਸ ਹੀ ਗਰੋਜ਼ ਅਪ ਟੂ ਖਾਲਸਾ ਸਕੂਲ।
ਫੈਡਰੇਸ਼ਨ ਆਫ ਕੈਨੇਡੀਅਨ ਮਿਊਨਿਸਪੈਲਿਟੀਜ਼ ਵੱਲੋਂ ਇੱਕ ਸਾਲਾਨਾ ਨਿਊਜ਼ ਕਾਨਫਰੰਸ ਕੀਤੀ ਗਈ, ਜਿਸ ਦੌਰਾਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੱਲੋਂ ਫੈਡਰੇਸ਼ਨ ਆਫ ਕੈਨੇਡੀਅਨ ਮਿਊਨਿਸਪੈਲਿਟੀਜ਼ ਦੀ ਸਾਲਾਨਾ ਕਾਨਫਰੰਸ ਨੂੰ ਸੰਬੋਧਿਤ ਕੀਤਾ ਗਿਆ। ਕੈਨੇਡਾ ਭਰ ਦੇ ਮੇਅਰ, ਕੌਂਸਲਰ ਅਤੇ ਮਿਊਨਿਸਪਲ ਨੁਮਾਇੰਦੇ 2 ਤੋਂ 5 ਜੂਨ ਤੱਕ ਵਰਚੁਅਲ ਤੌਰ ਤੇ ਰਜੀਨਾ ਵਿੱਚ ਇਕੱਠੇ ਹੋ ਰਹੇ ਨੇ। All of you here as mayors and municipal leaders have faced unprecedented difficulties and have worked to deliver for Canadians. Municipal governments provide so many of the direct services Canadians rely on, and I want to acknowledge everything you've done to stay strong through these past 2 years and keep your communities as safe as possible. You're helping to lead Canadians through the pandemic and to recover from the economic impacts of COVID-19. Now, you're all part of the work we're doing to ensure a strong recovery for everyone. As part of this work, one of the most important things we can do is build housing to meet the needs of Canadians. Housing affordability is a real and growing concern, especially for young Canadians. They're worried that they won't have the same opportunities as parents and grandparents to own a home and build their future. Just last week I was in Vancouver and met Kate and Gardy. They have 3 kids and they rent their home. They have good jobs and work hard, but still can't afford to buy a place of their own. In April, I met Ala and Ahmed in Hamilton. They told me that housing affordability is a constant topic of conversation. They want to buy their first home, but prices just keep going up. When it takes years and years to save for a down payment, the price tag for even a starter home tends to remain out of reach. Now, tackling housing affordability is a complex problem, and there is no one silver bullet. As you well know, anyone who's offering simplistic solutions is simply being unrealistic. Mayors know better than anyone that these things require an approach that is smart, deliberate, and multi-layered. And that's what our plan is. In Budget 2022, we laid out an ambitious, targeted, and long-term plan to address housing affordability for Canadians. It's built on 3 pillars: helping Canadians save to buy a home with a $40,000 interest-free first home buyer's account, curbing speculation by cracking down on some of the predatory practices we know that are out there, and something that we here must work on together, increasing supply that will deliver significant new supply over the coming years as Canada continues to grow, and know that we'll be there to do it with you. As we build more homes, and while we help more Canadians become homeowners, we also have to do more to support vulnerable people, because everyone deserves a safe and affordable place to call home. That's why we've topped up the Rapid Housing Initiative with another $1.5 billion in investments over this fiscal year and next. ਓਨਟਾਰੀਓ ਸੂਬੇ ਦੀਆਂ ਚੋਣਾਂ 'ਚ ਪੀਸੀ ਪਾਰਟੀ ਦੀ ਹੋਈ ਜਿੱਤ ਤੋਂ ਬਾਅਦ ਐਨਡੀਪੀ ਪਾਰਟੀ ਵੱਲੋਂ ਪ੍ਰੀਮੀਅਰ ਅਹੁਦੇ ਦੀ ਉਮੀਦਵਾਰ ਐਡਰੀਆ ਹਾਵਤ ਤੇ ਲਿਬਰਲ ਪਾਰਟੀ ਦੇ ਲੀਡਰ ਸਟੀਵਨ ਡੇਲ ਡੂਕਾ ਨੇ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਇਸ ਸੰਬੰਧੀ ਬੋਬੀ ਸਿੱਧੂ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ। ਅਖੀਰਲੇ ਦਿਨਾਂ ਦੇ ਵਿੱਚ ਜੋ ਪੋਲਸ ਆਏ ਨੇ, ਸਾਰੇ ਕੰਜ਼ਰਵੇਟਿਵ ਪਾਰਟੀ ਨੂੰ 40% ਦਿਖਾ ਰਹੇ ਸੀਗੇ। ਖਾਸ ਕਰਕੇ ਜਿਹੜੇ ਮੇਨ ਪੋਸਟਰ ਨੇ, ਲੈਜਰ ਹੋਇਆ, ਨੈਨੋਸ ਦਾ ਹੋਇਆ, ਫੋਰਮ ਦਾ ਹੋਇਆ, ਇਪਸਸ ਦਾ ਹੋਇਆ, ਈਵਨ ਮੇਨ ਸਟਰੀਟ ਨੇ ਵੀ ਲਾਸਟ ਇਹਨੂੰ 39 ਤੇ ਲਿਆਂਦਾ ਸੀਗਾ। ਸੋ ਐਬਕਸ ਨੇ ਵੀ 40%, ਮਤਲਬ ਪਿਛਲੇ ਇੱਕ ਦਿਨ 'ਚ ਜਿਹੜੇ ਕੋਈ 13 ਪੋਲ ਆਏ ਉਹਨਾਂ 'ਚ 10 ਪੋਲ ਕੰਜ਼ਰਵੇਟਿਵ ਨੂੰ 40% ਦੇ ਲਾਗੇ ਦਿਖਾ ਰਹੇ ਸੀਗੇ। ਸੋ ਇਹ ਐਕਸਪੈਕਟਡ ਸੀਗਾ ਕਿ ਕੰਜ਼ਰਵੇਟਿਵ ਪਾਰਟੀ ਮੈਜੋਰਿਟੀ ਸਰਕਾਰ ਲੈ ਕੇ ਜਾਏਗੀ। ਤੇ ਮੈਂ ਅੱਗੇ ਵੀ ਕਈ ਵਾਰੀ ਗੱਲ ਕਰਦਾ ਰਿਹਾ ਕਿ 80 ਸੀਟਾਂ ਟੱਪਣੀਆਂ ਕੋਈ ਮੁਸ਼ਕਿਲ ਨਹੀਂ ਸੀ ਲੱਗ ਰਿਹਾ। ਗੱਲ ਤਾਂ ਇੱਥੇ ਤੱਕ ਵੀ ਹੀਟ ਹੋਣ ਲੱਗ ਪਈ ਸੀ ਕਿ ਕਿਤੇ 90 ਸੀਟਾਂ ਨਾ ਕ੍ਰਾਸ ਹੋ ਜਾਣ। ਸੋ ਬਹੁਤ ਵੱਡਾ ਮੈਂਡੇਟ ਮਿਲਿਆ 83 ਸੀਟਾਂ ਦਾ, ਜੋ ਕੰਜ਼ਰਵੇਟਿਵ ਪਾਰਟੀ ਨੂੰ ਅਨੁਮਾਨਾਂ ਦੇ ਮੁਤਾਬਿਕ ਹੀ ਆ। ਹਾਂ, ਇਹ ਲੱਗ ਰਿਹਾ ਸੀ ਕਿਤੇ ਗੜ ਆ, ਜਿਵੇਂ ਬਰੈਂਪਟਨ ਜਾਂ ਮਿਸਾਗਾ 'ਚ ਇੱਕ ਦੀ ਸੀਟ ਐਨਡੀਪੀ ਜਾਂ ਲਿਬਰਲ ਲੈ ਕੇ ਜਾ ਸਕਦੀ ਹੈ, ਪਰ ਉਹ ਗੱਲ ਬਣੀ ਨਹੀਂ ਹੈਗੀ। ਬਾਕੀ ਲਿਬਰਲ ਦਾ ਵੋਟ ਸ਼ੇਅਰ ਐਕਸਪੈਕਟੇਸ਼ਨ ਤੋਂ ਘੱਟ ਰਿਹਾ ਤੇ ਐਨਡੀਪੀ ਦੀ ਜਿੰਨੀ ਕਿ ਐਕਸਪੈਕਟੇਸ਼ਨ ਸੀ ਉਹਨਾਂ ਤੇ ਰਿਹਾ। ਐਨਡੀਪੀ 38 ਸੀਟਾਂ ਜਿੱਤ ਕੇ ਸੈਕਿੰਡ ਸਥਾਨ ਤੇ ਰਹੀ ਸੀਗੀ, ਪਰ ਇਸ ਵਾਰ ਉਹਨਾਂ ਨੂੰ 31 ਸੀਟਸ ਮਿਲੀਆਂ ਆ ਤੇ ਵੋਟ ਪ੍ਰਤੀਸ਼ਤਤਾ ਵੀ ਉਹਨਾਂ ਦੀ ਕਾਫੀ ਘਟੀ ਪਹਿਲਾਂ ਨਾਲੋਂ।
ਤੇ ਕੁਛ ਇੱਕ ਜਿਹੜੇ ਉਹਨਾਂ ਦੇ ਬਹੁਤ ਸਟਰੋਂਗ ਹੋਲਡ ਸੀਗੇ ਜਿਵੇਂ ਵਿੰਡਜ਼ਰ ਵਿੱਚ, ਉਹ ਏਰੀਏ ਵਿੱਚ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਕੁਛ ਹਲਕਿਆਂ ਦੇ ਵਿੱਚ। ਬਰੈਂਪਟਨ ਦੇ ਵਿੱਚ ਪਿਛਲੀ ਵਾਰ 3 ਜਿੱਤੇ ਸੀ, ਉਹ ਉੱਥੋਂ ਵੀ ਬਰੈਂਪਟਨ ਵਿੱਚ ਵੀ ਜਿਹੜਾ ਉਹਨਾਂ ਦਾ ਕੁਛ ਇੱਕ ਦਹਾਕੇ ਤੋਂ NDP ਦੀ ਕਾਮਯਾਬੀ ਦੀ ਕਹਾਣੀ ਸੀਗੀ, ਉਹ ਵੀ ਲੱਗਦਾ ਕਹਾਣੀ ਜਿਹੜੀ ਕੱਲ ਖਤਮ ਹੋ ਗਈ ਤੇ ਮੁੜ ਕੇ ਫਿਰ ਇਹ ਉਹੀ ਹੋਇਆ ਕਿ ਕੰਜ਼ਰਵੇਟਿਵ ਪਾਰਟੀ ਸਾਰੀਆਂ ਸੀਟਾਂ ਉੱਤੇ ਜਿੱਤ ਗਈ ਆ। ਤਾਂ ਐਂਡਰੀ ਹਾਰਵਰਡ 1.5 ਦਹਾਕਾ ਆਲਮੋਸਟ ਲੀਡਰ ਰਹੇ ਨੇ। ਉਹਨਾਂ ਨੂੰ ਲੱਗਦਾ ਕਿ ਪਾਰਟੀ, ਉਹਨਾਂ ਨੂੰ ਵੀ ਪਤਾ ਆ, ਪਾਰਟੀ ਨੂੰ ਵੀ ਇਹ ਮਹਿਸੂਸ ਹੋ ਚੁੱਕਾ ਆ ਕਿ ਪਾਰਟੀ ਨੇ ਅਗਲਾ ਸਟੈਪ ਲੈਣਾ ਵਾ, ਤਾਂ ਐਂਡਰੀ ਹਾਰਵਰਡ ਦੇ ਜਾਣ ਦਾ ਟਾਈਮ ਆ ਗਿਆ ਆ। ਸੋ ਹੁਣ ਤਾਂ ਹੀ ਉਹਨਾਂ ਨੇ ਕੱਲ ਅਸਤੀਫਾ ਦੇ ਦਿੱਤਾ ਤੇ ਹੁਣ ਇੱਕ ਨਵਾਂ ਲੀਡਰ ਆਏਗਾ, ਲੀਡਰਸ਼ਿਪ ਰੇਸ ਹੋਏਗੀ। ਦੇਖੋ ਡੈਲ ਡੂਕਾ ਲਈ 2 ਚੀਜ਼ਾਂ ਬਹੁਤ ਜ਼ਰੂਰੀ ਸੀ। ਇੱਕ ਉਹ ਆਪਣੀ ਸੀਟ ਜਿੱਤੇ, ਦੂਜਾ ਕਿ ਉਹ ਪਾਰਟੀ ਨੂੰ ਅਫੀਸ਼ੀਅਲ ਪਾਰਟੀ ਦਾ ਦਰਜਾ ਦਿਵਾਉਣ 'ਚ ਕਾਮਯਾਬ ਹੁੰਦੇ। ਉਹ ਦੋਨਾਂ 'ਚ ਨਾਕਾਮਯਾਬ ਰਹੇ ਨੇ। 12 ਸੀਟਾਂ ਚਾਹੀਦੀਆਂ ਸੀ ਮਿਨੀਮਮ, ਉਹ 8 ਆਈਆਂ ਆ ਤੇ ਆਪਣੀ ਸੀਟ ਵੀ ਹਾਰ ਗਏ। ਵੋਟ ਪਰਸੈਂਟ 4-5% ਜ਼ਰੂਰ ਵਧੀ ਹੈ ਪਿਛਲੀ ਵਾਰ ਨਾਲੋਂ, ਪਰ ਉਹ ਇੰਨੀ ਨਹੀਂ ਵਧੀ ਕਿ ਕੋਈ ਸੀਟਾਂ ਤਬਦੀਲ ਹੋ ਸਕੇ। ਹੁਣ ਪਿਛਲੀ ਵਾਰੀ ਵੀ ਬਹੁਤ ਨਮੋਸ਼ੀ ਭਰੀਆਂ ਹਾਰਾਂ ਹੋਈਆਂ ਸੀਗੀਆਂ। ਇਸ ਵਾਰ ਕੁਛ ਹਲਕਿਆਂ 'ਚ 1000-1500 ਵੋਟਾਂ ਦੇ ਵੀ ਹਾਰੇ, ਪਰ ਜ਼ਿਆਦਾਤਰ ਤੱਕ ਬਹੁਤ ਪਿੱਛੇ ਰਹੇ ਕਈ ਥਾਵਾਂ ਤੇ। ਪਰ ਪਿਛਲੀ ਵਾਰ ਬਹੁਤ ਹਲਕੇ 3 ਨੰਬਰ ਤੇ, ਇਸ ਵਾਰ ਬਹੁਤ ਹਲਕੇ 2 ਨੰਬਰ ਤੇ ਵੀ ਆਏ ਆ। ਪਰ ਸਟੀਵਨ ਡੈਲ ਡੂਕਾ ਦੇਖੋ ਕੈਥਰੀਨ ਵਿਨ ਦੇ ਕੈਬਨਿਟ ਦੇ ਮੰਤਰੀ ਰਹੇ ਆ। ਕੈਥਰੀਨ ਵਿਨ ਦਾ ਟੈਗ ਨਾਮ ਦੇ ਨਾਲ ਹਮੇਸ਼ਾ ਜੁੜਿਆ ਰਿਹਾ ਹੈ। ਲਿਬਰਲ ਪਾਰਟੀ ਲਈ ਵੀ ਹੁਣ ਸਮਾਂ ਆ ਗਿਆ ਕਿ ਕੈਥਰੀਨ ਵਿਨ ਦਾ ਜੋ ਯੁੱਗ ਸੀ, ਜੋ ਐਰਾ ਆ, ਉਸ ਤੋਂ ਬਾਹਰ ਉਹਨਾਂ ਨੂੰ ਕੋਈ ਚਿਹਰਾ ਲੱਭਣਾ ਪਏਗਾ ਕਿ ਜਿਹਦਾ ਬਿਲਕੁਲ ਹੀ ਕੈਥਰੀਨ ਵਿਨ ਦਾ ਜਿਹੜਾ ਕੋਈ ਪਰਛਾਵਾਂ ਨਾ ਜਿੱਤੇ ਹੋਵੇ। ਸੋ ਉਹਨਾਂ ਨੂੰ ਵੀ ਡਰਾਇੰਗ ਰੂਮ ਜਾ ਕੇ ਆਪਣੀ ਲੀਡਰਸ਼ਿਪ ਰੇਸ ਹੁਣ ਜੋ ਹੋਏਗੀ, ਨਵੇਂ ਚਿਹਰੇ ਲਿਆਉਣੇ ਪੈਣੇ ਆ ਤਾਂ ਕਿ ਪਾਰਟੀ ਮੁੜ ਕੇ ਖੜੀ ਹੋਵੇ। ਇੱਕ ਜਸਪ੍ਰੀਤ ਜੀ ਇੰਟਰਸਟਿੰਗ ਫੈਕਟ ਮੈਂ ਜ਼ਰੂਰ ਦੱਸਣਾ ਚਾਹੁੰਦਾ ਕਿ 23.76% ਵੋਟ ਲਿਬਰਲ ਨੂੰ ਪੋਲ ਹੋਈ ontario ਤੇ 23.73% ਹੋਈ NDP ਨੂੰ। ਅਨੁਮਾਨ ਸੀਗੇ ਕਿ ਲਿਬਰਲ ਸ਼ਾਇਦ 27% ਤੇ ਲੈ ਜਾਊਗੀ ਤੇ NDP 23 ਤੇ ਹੀ ਲੱਗ ਰਹੀ ਸੀ। ਸੋ ਲਿਬਰਲ 4% ਘਟੀ ਆ ਜੋ ਪੋਲਸ ਦੇ ਵਿੱਚ ਸੀ। ਐਵਰੇਜ ਆਫ ਪੋਲ ਸੀ ਨਾ ਸਾਰਿਆਂ ਚੋਂ, ਉਹ 4 ਉਦੋਂ ਵੀ ਘੱਟ ਵੋਟ ਪਈ ਹੈ ਅਨੁਮਾਨਾਂ ਦੇ ਹਿਸਾਬ ਦੇ ਨਾਲ ਵੀ। ਓਨਟਾਰੀਓ ਸੂਬੇ ਦੀਆਂ ਚੋਣਾਂ ਵਿੱਚ ਡਗ ਫੋਰਡ ਇੱਕ ਵਾਰ ਫਿਰ ਤੋਂ ਵੱਡੀ ਜਿੱਤ ਪ੍ਰਾਪਤ ਕਰਕੇ ਸਰਕਾਰ ਬਣਾਉਣ ਵਿੱਚ ਕਾਮਯਾਬ ਹੋਏ ਨੇ। 124 ਸੀਟਾਂ ਚੋਂ PC ਨੂੰ 83, NDP ਨੂੰ 31, ਲਿਬਰਲਜ਼ ਨੂੰ 8, ਗ੍ਰੀਨ ਨੂੰ 1 ਸੀਟ ਪ੍ਰਾਪਤ ਹੋਈ ਹੈ। ਬਰੈਂਪਟਨ ਦੀਆਂ 5 ਸੀਟਾਂ ਤੇ ਇੱਕ ਵਾਰ ਫਿਰ PC ਪਾਰਟੀ ਜੇਤੂ ਰਹੀ ਹੈ। PC ਪਾਰਟੀ ਦੇ ਉਮੀਦਵਾਰਾਂ ਵੱਲੋਂ ਨਤੀਜੇ ਆਉਣ ਤੋਂ ਬਾਅਦ ਜਿੱਤ ਦੇ ਜਸ਼ਨ ਮਨਾਏ ਗਏ ਅਤੇ ਆਪਣੇ ਸਮਰਥਕਾਂ ਸਹਿਤ ਵੋਟਰਾਂ ਦਾ ਧੰਨਵਾਦ ਕੀਤਾ ਗਿਆ। We are ready. Ontario's ready. Ready to get it done. We're ready to roll up our sleeves, to rise to the occasion, because we have the potential for greatness. We are blessed with every advantage. Time for me to pass the torch, to pass the baton. I'm not shedding tears of sadness. I'm shedding tears of pride. Look at you. Look at all of you. Look at what we have done together. ਲਿਬਰਲ ਲੀਡਰ ਸਟੀਵਨ ਡੈਲ ਡੂਕਾ ਵੌਨ ਅਤੇ ਵੁੱਡਬ੍ਰਿਜ ਤੋਂ ਆਪਣੀ ਸੀਟ ਹਾਰ ਗਏ। ਇਸ ਨਮੋਸ਼ੀ ਨੂੰ ਦੇਖਦੇ ਹੋਏ ਉਹਨਾਂ ਨੇ ਵੀ ਆਪਣੇ ਪਦ ਤੋਂ ਅਸਤੀਫਾ ਦੇ ਦਿੱਤਾ। This isn't the outcome that we had hoped for and worked hard for. And yes, it's true, I am disappointed to not have been successful here in my home community, my home riding of Vaughan Woodbridge. I informed our party president of my decision to step down from the leadership of our party, and I have asked him to meet with the executive to set a leadership contest for as soon as is reasonable. I want to say to everyone across this province, those of you who stood up and put yourself out there to be a candidate, thank you for doing that. Our democracy is better because of your service. A clean sweep in Brampton speaks to the vision, to what we brought forward for the city, and we're very excited about it. जी खास करके ਜਿਹੜੇ ਸਾਡੇ ਕੰਸਟਰਕਸ਼ਨ ਆਪਣੇ ਬਿਲਡਿੰਗ ontario ਸੋ ਅਸੀਂ ਜਿੱਥੇ ਹਸਪੀਟਲ ਬਣਾ ਰਹੇ ਉੱਥੇ ਹਾਈਵੇਜ਼ ਬਣਾ ਰਹੇ ਜੋ ਕਿ ਸਾਡੇ ਰੀਜਨ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ। This is why people have elected us in Brampton. This is why ਉਹਨਾਂ ਨੇ ਸਾਨੂੰ ਪਿਆਰ ਦਿੱਤਾ। Premier Doug Ford is someone who is committed to the city, committed to the people of Brampton, and this is the people showing their love and support for what we have done in the past 4 years. ਜੀ ਅਸੀਂ ਤਕਰੀਬਨ 1 ਲੱਖ ਦਰਵਾਜ਼ਾ ਖੜਕਾ ਚੁੱਕੇ ਹਾਂ। ਇਸ ਹਲਕੇ ਦੇ ਵਿੱਚ ਡੋਰ ਟੂ ਡੋਰ ਜਾ ਚੁੱਕੇ ਹਾਂ, ਤਕਰੀਬਨ ਹਰੇਕ ਬੰਦੇ ਨੂੰ ਮਿਲ ਚੁੱਕੇ ਹਾਂ। ਮੈਂ ਸਾਰਿਆਂ ਨੂੰ ਆਪਣਾ ਪਰਸਨਲ ਨੰਬਰ ਦਿੱਤਾ ਹੋਇਆ ਸੀ ਫੋਨ ਤੇ ਗੱਲ ਕਰਨ ਵਾਸਤੇ। ਮਿਹਨਤ ਬਹੁਤ ਲੱਗੀ ਆ। ਇੱਕ ਤਾਂ ਮੈਂ ਸਾਰੇ ਕੈਂਡੀਡੇਟਸ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਜਨਤ ਗਰੇਵਾਲ, ਗੁਰਰਤਨ ਸਿੰਘ, ਬਹੁਤ ਹੀ ਵਧੀਆ ਮੁਕਾਬਲਾ ਸੀ ਸਾਡੇ ਤਿੰਨਾਂ ਦਾ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਨੇ ਆਪਣਾ ਨਾਂ ਅੱਗੇ ਲੈ ਕੇ ਆਂਦਾ ਤੇ ਹੁਣ ਆਪਣੀ ਜ਼ਿੰਮੇਵਾਰੀ ਆ ਵੀ ਜੋ ਰਿਸਪੌਂਸਿਬਿਲਿਟੀ ਦਿੱਤੀ ਆ ਕਮਿਊਨਿਟੀ ਨੇ ਉਹਨੂੰ ਅੱਗੇ ਨਿਭਾਈਏ। ਜਿਹੜੇ ਅਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੀ ਕਰੀਏ ਤੇ ਬਰੈਂਪਟਨ ਨੂੰ ਤਰੱਕੀ ਵੱਲ ਲੈ ਕੇ ਜਾਈਏ। ਜ਼ਰੂਰ, ਬਿਲਕੁਲ ਸਭ ਤੋਂ ਵੱਡੀ ਮੈਂ ਗੱਲ ਕੀਤੀ ਹੋਈ ਸੀਗੀ ਵੀ ਆਪਾਂ
ਜ਼ਰੂਰੀ ਆ ਆਪਣੇ ਵੱਲੋਂ ਐਡਵੋਕੇਟ ਕਰਨਾ ਵੀ ਬਰੈਂਪਟਨ ਈਸਟ ਦੇ ਵਿੱਚ ਇੱਕ ਪੁਲਿਸ ਸਟੇਸ਼ਨ, ਇੱਕ ਸਰਵਿਸ ਸਟੇਸ਼ਨ ਖੁੱਲੇ, ਕਿਉਂਕਿ ਆਪਣੇ ਹਲਕੇ ਦੇ ਵਿੱਚ ਬਿਲਕੁਲ ਹੀ ਉਸ ਚੀਜ਼ ਦਾ ਘਾਟ ਆ, ਹੈ ਹੀ ਨਹੀਂ ਆਪਣੇ ਕੋਲੇ। ਤੇ ਬਾਕੀ ਮੇਰੀ ਗੱਲਾਂ ਆਉਂਦੀਆਂ ਨੇ ਹਾਈਵੇ ਦੇ ਉੱਤੇ, ਹਸਪੀਟਲ ਦੇ ਉੱਤੇ, ਤੇ ਨਵੇਂ ਅਨਾਉਂਸਮੈਂਟ ਆਪਾਂ ਹੋਰ ਸੂਨ ਲੈ ਕੇ ਆਵਾਂਗੇ ਤੁਹਾਡੇ ਲਈ। Listen, Dugford ਦੀ ਸਰਕਾਰ ਦੇ ਵਿੱਚ ਅਸੀਂ ਬਰੈਂਪਟਨ ਨੂੰ ਕਦੀ ਵੀ ਨਹੀਂ ਭੁੱਲਣਾ। Brampton ਦੁੱਗਣਾ ਹੋ ਗਿਆ ਹੈ, but we haven't doubled in size in terms of services, healthcare, or infrastructure. So what we're going to do about it, ਅਸੀਂ highway 413 ਬਣਾਵਾਂਗੇ, ਅਸੀਂ Peel Memorial Second Hospital ਬਣਾਵਾਂਗੇ, ਅਸੀਂ downtown Brampton ਦੇ ਵਿੱਚ Medical University ਬਣਾਵਾਂਗੇ. The PC party under Premier Ford's continued leadership, we're going to get things done. ਇੱਕ ਵਰਚੁਅਲ ਨਿਊਜ਼ ਕਾਨਫਰੰਸ 'ਚ ਕੈਨੇਡਾ ਦੇ ਮੁੱਖ ਪਬਲਿਕ ਹੈਲਥ ਆਫੀਸਰ ਡਾਕਟਰ ਥਰੇਸਾ ਟੈਮ ਤੇ ਡਿਪਟੀ ਚੀਫ ਪਬਲਿਕ ਹੈਲਥ ਅਫਸਰ ਡਾਕਟਰ ਹਾਵਰਡ ਨਜੂ ਨੇ ਦੇਸ਼ 'ਚ ਕੋਵਿਡ ਮਹਾਮਾਰੀ ਤੇ ਮੰਕੀ ਪੌਕਸ ਦੇ ਕੇਸਾਂ ਦੇ ਉਭਾਰ ਬਾਰੇ ਇੱਕ ਅਪਡੇਟ ਪ੍ਰਦਾਨ ਕੀਤੀ। ਕੈਨੇਡਾ ਵਿੱਚ ਅੱਜ ਤੱਕ ਮੰਕੀ ਪੌਕਸ ਦੇ 58 ਮਾਮਲਿਆਂ ਦੀ ਪੁਸ਼ਟੀ ਹੋਣ ਦੇ ਨਾਲ ਡਾਕਟਰ ਟੈਮ ਨੇ ਨੋਟ ਕੀਤਾ ਹੈ ਕਿ ਸਥਿਤੀ ਵਿਕਸਿਤ ਹੋ ਰਹੀ ਹੈ, ਜਿਸ ਵਿੱਚ ਵਾਇਰਸ ਦੇ ਸੰਚਾਰ ਨੂੰ ਹੌਲੀ ਕਰਨ ਲਈ ਸਮੂਹਿਕ ਤੌਰ ਤੇ ਕੰਮ ਕਰਨ ਲਈ ਅੰਤਰਰਾਸ਼ਟਰੀ ਸਹਿਯੋਗ ਤੇ ਸਹਾਇਤਾ ਦੀ ਲੋੜ ਹੈ। COVID-19 disease activity indicators, including daily case counts, lab test positivity, and wastewater signals, are continuing to decline in most areas of the country. Currently, hospitalizations remain elevated and variable, but severe illness trends are also declining in most areas. In addition to the acute impacts of COVID-19 illness, the Public Health Agency of Canada continues to monitor current and emerging evidence on the longer-term impacts of COVID-19 infection, including post-COVID-19 condition, also known as long COVID. This refers to when individuals experience new or persistent symptoms 3 months or more after the initial COVID-19 infection. While we are still learning about the condition, we know that it can impact both adults and children, regardless of the severity of symptoms experienced during the initial infection. Currently, the most commonly reported symptoms include fatigue, cognitive problems, sleep disturbances, and shortness of breath, among other symptoms. As it takes time for a post-COVID-19 condition to be diagnosed, much of our current understanding of it comes from research conducted before the emergence of the Omicron variant in late November 2021. Studies from the pre-Omicron period suggest that approximately 30 to 40% of individuals who were not hospitalized for the initial COVID-19 infection still had one or more symptoms 12 weeks after the acute infection. That proportion may be even higher among people who were hospitalized during the initial COVID-19 infection. Evidence today also indicates a higher prevalence of post-COVID-19 condition among females compared to males. One of the ways we're seeking to bolster the evidence base is through surveys, such as the Canadian COVID-19 Antibody and Health Survey. The Public Health Agency of Canada, Statistics Canada, and the COVID-19 Immunity Task Force launched the second cycle of the survey in April 2022. And the third cycle will launch this month. Its primary objectives are to estimate the prevalence of post-COVID-19 condition among adults in Canada and to provide information on risk factors, symptoms, including severity and duration, and impacts on daily functioning. If you receive an invitation to participate in this survey in the mail, I strongly encourage you to participate. Data collected through this initiative will not only help us improve our estimates, but will also help inform public health decision-making to support those affected by the longer-term effects of COVID-19 infection. For now, we know the best way to reduce the risk of post-COVID-19 condition is to avoid getting a COVID-19 infection. And early evidence suggests that vaccination with 2 doses of COVID-19 vaccine may help reduce the risk of developing post-COVID-19 condition if you subsequently become infected. ਗਰਮੀਆਂ ਵਿੱਚ ਵੱਡੀ ਗਿਣਤੀ ਨੌਜਵਾਨ ਸਮਰ ਜੌਬਸ ਵਾਸਤੇ ਅਪਲਾਈ ਕਰਦੇ ਨੇ, ਪਰ ਵਰਕ ਸੇਫ BC ਦੇ ਅੰਕੜੇ ਦਰਸਾ ਰਹੇ ਨੇ ਕਿ ਪਿਛਲੇ ਸਾਲ ਉਹਨਾਂ ਨੂੰ ਨਵੇਂ ਕਾਮਿਆਂ ਦੇ ਕੰਮ ਸਥਾਨ ਤੇ 7000 ਤੋਂ ਵੱਧ ਕੇਸ ਸੱਟਾਂ ਆਦਿ ਲੱਗਣ ਦੇ ਮਿਲੇ ਸਨ ਤੇ ਕਈਆਂ ਦੇ ਅਣਗਹਿਲੀ ਕਾਰਨ ਜਾਨ ਵੀ ਚਲੀ ਗਈ, ਜਿਸ ਕਰਕੇ ਉਹ ਨਵੇਂ ਕਾਮਿਆਂ ਨੂੰ ਇਸ ਵਾਰ ਕੁਝ ਇਹਤਿਆਤ ਵਰਤਣ ਲਈ ਹਦਾਇਤਾਂ ਦੇ ਰਹੇ ਨੇ। 2020 ਚ 6097 6097 ਯੰਗ ਵਰਕਰਸ ਨੂੰ ਸੱਟਾਂ ਲੱਗੀਆਂ।
ਸੋ ਯੰਗ ਵਰਕਰ ਦੀ ਪਰਿਭਾਸ਼ਾ ਇਹ ਹੈ ਯੰਗ ਐਂਡ ਨਿਊ ਵਰਕਰ, ਸੋ ਜਿਹੜੇ ਕਿ 25 ਸਾਲ ਦੀ ਉਮਰ ਤੋਂ ਥੱਲੇ ਨੇ, ਤੇ ਨਿਊ ਵਰਕਰ 'ਚੋਂ ਆ ਜਾਂਦੇ ਆ ਜਿਹੜੇ ਕਿ ਕੋਈ ਮੁੜ ਕੇ ਉਸੇ ਜੌਬ ਤੇ ਕਾਫੀ ਦੇਰ ਬਾਅਦ ਜਾ ਰਹੇ ਹੈ ਜਾਂ ਬਿਲਕੁਲ ਨਵੇਂ ਹੈ ਜਾਂ ਮੁਲਕ 'ਚ ਨਵੇਂ ਹੈ। ਸੋ ਨਵੇਂ ਵਰਕਰਾਂ ਦੇ ਲਈ ਇਹ ਅਸੀਂ ਦੇਖਿਆ ਕਿ ਅੰਕੜੇ 2020 'ਚ ਇਹ ਸੀਗੇ, 2021 'ਚ ਉਹ ਵੱਧ ਕੇ 7125 ਹੋ ਗਏ। ਸੋ ਆਲਮੋਸਟ 17% ਦਾ ਇਜ਼ਾਫਾ ਅਸੀਂ ਦੇਖਿਆ। ਸੋ ਉਹਦੇ ਕਰਕੇ ਵੀ ਤੇ ਪਹਿਲਾਂ ਵੀ ਸਾਡੇ ਪ੍ਰੋਗਰਾਮ ਸੀਗੇ ਕਿ ਜਿਹੜੇ ਯੰਗ ਵਰਕਰ ਉਹਨਾਂ ਦੀ ਪਹਿਲੀ ਜੌਬ ਹੁੰਦੀ ਹੈ, ਤਾਂ ਉਹਨਾਂ ਨੂੰ ਕਈ ਚੀਜ਼ਾਂ ਬਾਰੇ ਨਹੀਂ ਪਤਾ। ਸੋ ਸਾਡੀ ਐਡਵਰਟਾਈਜ਼ਿੰਗ ਕੈਂਪੇਨ ਵੀ ਉਹਦੇ 'ਤੇ ਰਹੀ ਹੈ। ਅਸੀਂ ਰਿਸੋਰਸ ਮਟੀਰੀਅਲ ਕਈ ਤਰ੍ਹਾਂ ਦੇ ਉਹਨਾਂ ਦੇ ਦੇਖਦੇ ਰਹੇ ਹਾਂ, ਪ੍ਰੋਡਿਊਸ ਕਰਦੇ ਰਹੇ ਹਾਂ। ਸੋ ਮੁੜ ਕੇ ਇਸ ਕਰਕੇ ਇਸ ਸਮਰ 'ਚ ਅਸੀਂ ਹੋਰ ਉਹਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ ਤਾਂ ਕਿ ਜਿਹੜੇ ਆਪਣੇ ਮਾਲਕ ਨੇ ਉਹ ਵੀ, ਐਮਪਲੋਇਰ ਵੀ ਤੇ ਆਪਣੇ ਜਿਹੜੇ ਵਰਕਰ ਆ ਉਹ ਇਹਦੇ ਬਾਰੇ ਜਾਣਕਾਰ ਬਣ। ਹਾਂਜੀ, ਡੈਥ ਜੇ ਤੁਸੀਂ ਗੱਲ ਕਰਦੇ ਹੋ ਪਿਛਲੇ 16 ਸਾਲਾਂ 'ਚ ਪਿਛਲੇ 5 ਸਾਲਾਂ 'ਚ 16 ਬੰਦਿਆਂ ਦੀ ਮੌਤ ਹੋਈ ਹੈ। ਸੋ ਦੈਟ ਇਜ਼ ਅ ਲਿਟਲ ਟੂ ਮੈਨੀ, ਖਾਸ ਤੌਰ 'ਤੇ ਜਦੋਂ ਇੱਕ ਯੰਗ ਵਰਕਰ ਦੀ ਡੈਥ ਹੁੰਦੀ ਹੈ। ਤੁਸੀਂ ਕਿਹੜੇ ਖਿੱਤਿਆਂ ਦੀ ਗੱਲ ਕੀਤੀ? ਮੇਨਲੀ ਸਰਵਿਸ ਸੈਕਟਰ ਜਿਹੜਾ ਹੈ, ਜਿੱਥੇ ਆਪਣੇ ਰੈਸਟੋਰੈਂਟ ਹੋ ਗਏ ਜਾਂ ਰੀਟੇਲ ਸੈਕਟਰ ਹੈ, ਉਹਦੇ 'ਚ ਕੰਸਟਰਕਸ਼ਨ 'ਚ, ਕਿਉਂਕਿ ਉਹ ਵੈਸੀ ਹਾਈ ਰਿਸਕ ਕੰਮ ਹੈ, ਉਹਦੇ 'ਚ ਮੈਨੂਫੈਕਚਰਿੰਗ 'ਚ। ਸੋ ਹਰ ਇੱਕ ਹੀ ਤੁਸੀਂ ਦੇਖੋ, ਪਰ ਮੇਨਲੀ ਇਹ 4-5 ਜਿਹੜੇ ਸੈਕਟਰ ਨੇ ਇਹਦੇ 'ਚ ਜ਼ਿਆਦਾ ਮੌਤਾਂ ਨਜ਼ਰ ਆਈਆਂ। ਮੋਸਟਲੀ ਜਿਹੜਾ ਹੈ ਜੀ ਯੰਗ ਵਰਕਰ ਜਿਹੜੇ ਆ ਉਹ ਅਣਗਹਿਲੀ ਕਰਦੇ। ਕਈ ਐਮਪਲੋਇਰ ਵੀ ਇਹੋ ਜਿਹੇ ਆ ਜਿਹੜੇ ਕਿ ਨਹੀਂ ਟ੍ਰੇਨ ਕਰਦੇ, ਕਈ ਵਾਰੀ ਆਪਣੇ ਮਸਰੂਫ ਹੁੰਦੇ ਆ। ਸੋ ਇਨਐਕਸਪੀਰੀਅੰਸ ਹੈ ਉਹਨਾਂ ਨੂੰ, ਨਵੇਂ ਵਰਕਰ ਆ, ਉਹਨਾਂ ਦੀ ਪ੍ਰੋਪਰ ਓਰੀਐਂਟੇਸ਼ਨ ਨਹੀਂ ਹੋਈ। ਓਰੀਐਂਟੇਸ਼ਨ ਟ੍ਰੇਨਿੰਗ ਦੇ ਬਾਅਦ ਕਈ ਵਾਰੀ ਉਹਨਾਂ ਨੂੰ ਜ਼ਿਆਦਾ ਸਿਖਲਾਈ ਦੀ ਲੋੜ ਹੁੰਦੀ ਹੈ। ਅੱਛਾ, ਕਈ ਵਾਰੀ ਉਹਨਾਂ ਦਾ ਬਿਲਕੁਲ ਨਵਾਂ ਪਹਿਲਾ ਜੌਬ ਹੁੰਦੀ ਹੈ, ਸੋ ਉਹ ਥੋੜ੍ਹਾ ਜਿਹਾ ਡਰਦੇ ਆ, ਝਿਜਕ ਹੁੰਦੀ ਉਹਨਾਂ ਦੇ ਮਨ 'ਚ ਕਿ ਵੀ ਜੇ ਅਸੀਂ ਕੋਈ ਚੀਜ਼ ਹੈ ਕਿ ਲੈ ਕੇ ਆਵਾਂਗੇ, ਇਹ ਨਾ ਹੋਵੇ ਕਿ ਵੀ ਉਹਦਾ ਰੈਪਰੀਮਾਂਡ ਸਾਡੇ 'ਤੇ ਹੋਵੇ, ਉਹਦਾ ਅਸਰ ਸਾਡੇ 'ਤੇ ਪਵੇ। ਸੋ ਕਈ ਵਾਰੀ ਉਹ ਝਿਜਕ ਕਰਕੇ ਪੁੱਛਦੇ ਨਹੀਂ। ਸੋ ਅਸੀਂ ਇਨਕਰੇਜ ਕਰਦੇ ਹਾਂ ਕਿ ਐਮਪਲੋਇਰ ਨੂੰ ਕਿ ਤੁਸੀਂ ਯੰਗ ਵਰਕਰ ਦੀ ਪਹਿਲਾਂ ਤਾਂ ਇਵੈਲੂਏਸ਼ਨ ਕਰੋ ਕਿ ਵੀ ਸਾਡੇ ਕੰਮ ਦੇ ਉੱਤੇ ਤੁਹਾਨੂੰ ਪਤਾ ਹੈ ਕਿ ਕੀ ਰਿਸਕ ਨੇ, ਕੀ ਇੱਥੇ ਹੈਜ਼ਰਡ ਨੇ, ਕਿਸ ਤਰ੍ਹਾਂ ਦਾ ਖਤਰਾ ਹੈ। ਸੋ ਉਹਦੇ ਹਿਸਾਬ ਨਾਲ ਉਹਨਾਂ ਦੀ ਟ੍ਰੇਨਿੰਗ ਕਰੋ। ਉਹਦੇ ਬਾਅਦ ਇਵੈਲੂਏਸ਼ਨ ਟ੍ਰੇਨਿੰਗ ਕਰਕੇ ਉਹਨੂੰ ਟੈਸਟ ਕਰੋਗੇ ਵੀ ਵਰਕਰ ਨੂੰ ਪਤਾ ਵੀ ਲੱਗਿਆ ਕਿ ਨਹੀਂ। ਕੋਈ ਨਵਾਂ ਇਨਐਕਸਪੀਰੀਅੰਸ ਵਰਕਰ ਹੈ, ਉਹਦੇ ਨਾਲ ਕੋਈ ਜਿਹੜਾ ਸਿਆਣਾ ਵਰਕਰ ਹੈ, ਜਾਂ ਕੋਈ ਵਰਕਰ ਸਾਰੇ ਸਿਆਣੇ ਹੈ, ਪਰ ਜਿਹੜਾ ਕੋਈ ਜ਼ਿਆਦਾ ਜਾਣਕਾਰ ਹੈ, ਜਿਹੜਾ ਕਿ ਉਹਨੂੰ ਸਿਖਲਾ ਸਕਦਾ ਹੈ। ਤੇ ਕਈ ਵਾਰੀ ਅਸੀਂ ਕਹਿੰਦੇ ਕਿ ਪਰ ਉਹਨਾਂ ਨੂੰ ਆਈਡੈਂਟੀਫਾਈ ਵੀ ਕਰਕੇ ਰੱਖੋ। ਹੋ ਸਕਦਾ ਵੀ ਕਿ ਉਹਨਾਂ ਨੂੰ ਤੁਸੀਂ ਕੋਈ ਵਰਦੀ, ਕੁਝ ਏਪਰਨ ਕੋਈ ਸੈਪਰੇਟ ਦਿੱਤਾ ਹੋਵੇ ਕਿ ਵੀ ਇਹ ਨਿਊ ਵਰਕਰ ਆ, ਤਾਂ ਕਿ ਬਾਕੀ ਸਾਰੇ ਵਰਕਰਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਇਹਦੇ ਨਾਲ ਇhtiyat ਨਾਲ ਵਰਤਣਾ ਹੈ, ਇਹਨੂੰ ਸਿਖਲਾਣਾ ਹੈ। ਸੋ ਜੇ ਉਹ ਦੋਵੇਂ ਚੀਜ਼ਾਂ ਦੋਵੇਂ ਪਾਸੇ ਹੋਣ ਤੇ ਇਹਦਾ ਜਿਹੜਾ ਆਪਾਂ, ਸੋ ਜਿੱਦਾਂ ਤੁਸੀਂ ਗੱਲ ਕੀਤੀ ਹੈ ਪ੍ਰਭਜੋਤ, ਕਈ ਤਰ੍ਹਾਂ ਦੇ ਮਸਲੇ ਜਿਹੜੇ ਆ ਆਪਸ 'ਚ ਹੋ ਜਾਂਦੇ ਆ। ਸੋ ਨਵਾਂ ਵਰਕਰ ਆਇਆ, ਉਹਨੂੰ ਜੌਬ ਦੀ ਰਿਕੁਆਇਰਮੈਂਟ ਹੈ, ਕਈ ਵਾਰੀ ਉਹਨਾਂ ਨੂੰ ਜੌਬ ਬਾਰੇ ਜਾਣਕਾਰੀ ਵੀ ਨਹੀਂ ਹੁੰਦੀ, ਬਿਲਕੁਲ ਵੀ ਉਹਨਾਂ ਨੂੰ ਸਿਖਲਾਈ ਨਹੀਂ ਹੁੰਦੀ, ਪਰ ਉਹ ਕਹਿੰਦੇ ਜੀ ਮੈਂ ਕਰੂੰਗਾ। ਕਿਉਂਕਿ ਉਹਨਾਂ ਨੂੰ ਫਾਈਨੈਂਸ਼ੀਅਲ ਨੀਡ ਹੈ। ਸੋ ਕਈ ਵਾਰੀ ਜਦੋਂ ਤੁਸੀਂ ਇੱਕ ਐਕਸਪੀਰੀਅੰਸ ਵਰਕਰ ਨੂੰ ਕਿਸੇ ਇਹੋ ਜਿਹੇ ਕੰਮ ਤੇ ਲਾ ਦਿੰਦੇ ਆ, ਜਿੱਦਾਂ ਆਪਾਂ ਗੱਲ ਕੀਤੀ ਹੈ ਜਿਹੜੀ ਡੈਥ ਵੀ ਹੋਈ ਹੈ, ਜੇ ਪ੍ਰੋਪਰ ਹਿਫਾਜ਼ਤੀ ਵਰਦੀ ਪਾਈ ਹੁੰਦੀ, ਪ੍ਰੋਪਰ ਤੁਹਾਡਾ ਜਿਹੜਾ ਟ੍ਰੇਨਿੰਗ ਕੀਤੀ ਹੁੰਦੀ, ਜੇ ਉਹ ਬੰਦੇ ਨੇ ਆਪਣਾ ਟਾਈ ਡਾਊਨ ਕੀਤਾ ਹੁੰਦਾ, ਸੋ ਉਹ ਹਾਦਸਾ ਹੋਣ ਤੋਂ ਬਚ ਸਕਦਾ। ਫੈਡਰਲ ਮੰਤਰੀਆਂ ਨੇ ਲਾਪਤਾ ਤੇ ਕਤਲ ਕੀਤੀਆਂ ਸਵਦੇਸ਼ੀ ਔਰਤਾਂ, ਲੜਕੀਆਂ ਤੇ ਲੋਕਾਂ ਤੇ ਸਰਕਾਰ ਦੀ ਕਾਰਜ ਯੋਜਨਾ ਦੇ ਜਾਰੀ ਹੋਣ ਦੀ ਪਹਿਲੀ ਵਰ੍ਹੇਗੰਢ ਨੂੰ ਦਰਸਾਉਂਦੇ ਹੋਏ ਗੈਟਿਨੋ ਕਿਊਬਿਕ 'ਚ ਕੈਨੇਡੀਅਨ ਮਿਊਜ਼ੀਅਮ ਆਫ ਹਿਸਟਰੀ ਵਿਖੇ ਇੱਕ ਨਿਊਜ਼ ਕਾਨਫਰੰਸ ਕੀਤੀ। ਇਸ ਸਮਾਗਮ ਵਿੱਚ ਮੰਤਰੀ ਮਾਰਕ ਮਿਲਰ, ਪੈਟੀ ਹਸਡੂ ਅਤੇ ਡੇਵਿਡ ਲਮੇਟੀ ਤੇ ਨਾਲ ਹੀ ਹਿਲਡਾ ਐਡਰਸਨ ਪੀਅਰਜ਼ ਵੱਲੋਂ ਹਿੱਸਾ ਲਿਆ ਗਿਆ। Hundreds of years of colonialism and patriarchy that are intertwined in a way that is almost invisible to the majority of Canadians. I want to thank Sylvia this morning. Your teachings were so real and from the heart. Thank you so much. And Hilda, thank you for the work that you're leading. And we had a conversation just before the ceremony about how the helpers have to take care of themselves too, so that we can continue to be strong for the people that we're hoping to help. It's always an honor to hear from survivors, but I also know that it's a profound responsibility because we've asked survivors to tell their stories now. Dozens of times, probably more. I know there were survivors calling for justice for decades. In fact, in my own community of Thunder Bay, the issue of missing and murdered women came to my attention only as a 20-year-old. I was 26 years old. It was 1993. And Sandra Johnson's body was found on a cold winter morning in Thunder Bay. And I was at home. I was on maternity leave. That's probably why I even had the time to read the news. And I read the story, and I listened to
Sandra's sister Sharon speak about the loss. And then I followed and listened to Sharon's work over the years as she began to walk for her sister. She walked for her sister for 30 plus years. Every year, sometimes with just a few people, just family members, but her work grew and grew. And I know that so many other people who've lost loved ones have felt that no one has seen their loved one, that no one has seen their pain, that no one has heard their stories. So you can imagine how powerful it was for me in 2015, a brand new candidate, coming, by the way, from a shelter that I ran in Thunder Bay, where I saw horrific violence against women, and I saw apathy from the systems that are designed theoretically to protect us all. ਬਰੈਂਪਟਨ ਦੇ ਹਾਈ ਸਕੂਲ ਨੂੰ ਆਨਲਾਈਨ ਧਮਕੀਆਂ ਦੇਣ ਵਾਲੇ ਟੀਨੇਜਰ ਨੂੰ ਪੀਲ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਮਿਸੀਸਾਗਾ ਰੋਡ ਤੇ ਬੇਵਰਡ ਡਰਾਈਵ ਏਰੀਆ 'ਚ ਸਥਿਤ ਜੀਨ ਆਗਸਟਿਨ ਸੈਕੰਡਰੀ ਸਕੂਲ ਖਿਲਾਫ ਧਮਕੀਆਂ ਦੇਣ ਵਾਲੇ ਇਸ ਟੀਨੇਜਰ ਬਾਰੇ ਜਾਂਚਕਾਰਾਂ ਨੂੰ ਜਾਣਕਾਰੀ ਦਿੱਤੀ ਗਈ। ਇਹ ਟੀਨੇਜਰ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਸਕੂਲ ਨੂੰ ਧਮਕੀਆਂ ਦੇ ਰਿਹਾ ਸੀ। ਵੀਰਵਾਰ ਨੂੰ ਜਾਂਚਕਾਰਾਂ ਵੱਲੋਂ ਜਾਨੋਂ ਮਾਰਨ ਜਾਂ ਸਰੀਰਕ ਨੁਕਸਾਨ ਪਹੁੰਚਾਉਣ ਦੀਆਂ ਧਮਕੀਆਂ ਦੇਣ ਬਦਲੇ 17 ਸਾਲਾ ਲੜਕੇ ਨੂੰ ਗ੍ਰਿਫਤਾਰ ਤੇ ਚਾਰਜ ਕੀਤਾ ਗਿਆ ਹੈ। यूथ क्रिमिनल जस्टिस एक्ट तहत इस टीनेजर के नां का खुलासा नहीं किया गया। उसनू जमानत की सुनवाई लिए अदालत में पेश किया गया। जांच दौरान मदद करने लिए पुलिस ने जनता का शुक्रिया अदा किया। उन्होंने कहा कि इस मामले की होर जांच की जाएगी। उन्हें भी कहा कि जांचकार यह तय करनगे कि इस मामले में मुजरमाना चार्जिज लाए जाएंगे या नहीं। फिलहाल वर्ल्ड पंजाबी न्यूज़ च इन्ना ही। होर ताज़ा खबरां लई वेखदे रहो चढ़दी कला टाइम टीवी। मैनूं दिओ आग्या। धन्नवाद।